ਜੀ ਕਿਸਾਨ ਭਰਾਵੋ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਵੀ ਭਾਰੇ ਮੀਂਹ ਤੋਂ ਬਾਅਦ ਆਪਣੀ ਪਿਆਜ਼ ਦੀ ਪਨੀਰੀ ਹੈ ਜਿਹੜੀ ਇਹਨੂੰ ਕਿਵੇਂ ਸੰਭਾਲਿਆ ਜਾਵੇ, ਕਿਵੇਂ ਬਿਮਾਰੀਆਂ ਤੋਂ ਬਚਾਇਆ ਜਾਵੇ। ਸਭ ਤੋਂ ਪਹਿਲਾਂ ਤੁਹਾਨੂੰ ਜ਼ਰੂਰੀ ਬੇਨਤੀ ਹੈ ਵੀ ਆਪਣੇ ਚੈਨਲ ਫਾਰਮਰ ਜੋਬ ਪੰਜਾਬ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲੀ ਘੰਟੀ ਤੇ ਕਲਿੱਕ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ, ਤਾਂ ਕਿ ਤੁਸੀਂ ਆਸਾਨੀ ਨਾਲ ਦੇਖ ਸਕੋ। ਤੇ ਆਪਾਂ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ। ਤੇ ਇਹ ਪਨੀਰੀ ਫਾਰਮ ਆ ਜੋ ਆਪਣੇ ਖੇਤ ਵਿੱਚ ਆ, ਤੇ ਆਪਾਂ ਆਪਣੇ ਖੇਤ ਪਨੀਰੀ ਤਿਆਰ ਕੀਤੀ ਹੋਈ ਆ ਵੇਚਣ ਵਾਸਤੇ ਵੀ ਤੇ ਆਪਣੇ ਖੇਤ ਵਿੱਚ ਲਾਉਣ ਵਾਸਤੇ ਵੀ। ਤੁਹਾਨੂੰ ਸਭ ਨੂੰ ਪਤਾ ਹੀ ਆ ਅੱਜ 8 ਜਨਵਰੀ 2022 ਨੂੰ ਪੰਜਾਬ ਦੇ ਬਰਨਾਲਾ ਜ਼ਿਲ੍ਹਾ ਵਿੱਚ ਬਹੁਤ ਭਾਰੀ ਮੀਂਹ ਪੈ ਚੁੱਕਿਆ ਤੇ ਵੱਟਾਂ ਦੇ ਉੱਪਰ ਤੱਕ ਪਾਣੀ ਖੜ੍ਹ ਚੁੱਕਿਆ। ਤੇ ਇਹ ਪਾਣੀ ਦੇਖੋ ਤੁਸੀਂ ਆਪਣੀ ਪਨੀਰੀ ਵਿੱਚ ਵੀ ਖੜਾ, ਇਹ ਵੱਟਾਂ ਦੇ ਉੱਪਰ ਦੀ ਸੀ ਤੇ ਕੁਛ ਪਾਣੀ ਆਪਾਂ ਕੱਢ ਦਿੱਤਾ ਤੇ ਕੁਛ ਕੱਢ ਰਹੇ ਆ। ਤੋਕਾ ਆਪਾਂ ਪਾਣੀ ਦਾ ਪਨੀਰੀ ਦੇ ਵਿੱਚੋਂ ਬਾਹਰ ਕੱਢ ਦੇਣਾ, ਕਿਉਂਕਿ ਇਸ ਨਾਲ ਜੇ ਪਾਣੀ ਪਨੀਰੀ ਵਿੱਚ ਖੜਾ ਰਿਹਾ ਤਾਂ ਇਸ ਨਾਲ 2-3 ਬਿਮਾਰੀਆਂ ਆਉਣਗੀਆਂ। ਇੱਕ ਤਾਂ ਡੈਂਪਿੰਗ ਆਫ ਤੇ ਇੱਕ ਬਲਾਈਟ ਵੀ ਆ ਸਕਦੀ ਆ ਤੇ ਜੜ ਵੀ ਆਪਣੀ ਗਲ ਸਕਦੀ ਆ। ਤੇ ਜਦੋਂ ਇਹ ਤੋਕਾ ਪਾਣੀ ਦਾ ਆਪਾਂ ਬਾਹਰ ਕੱਢ ਦਿੱਤਾ, ਤੁਸੀਂ ਵੀ ਜੇ ਤੁਹਾਡੇ ਵੀ ਖੇਤ ਵਿੱਚ ਪਾਣੀ ਖੜਾ ਤਾਂ ਤੁਸੀਂ ਵੀ ਉਸ ਨੂੰ ਬਾਹਰ ਕੱਢ ਦਿਓ, ਚਾਹੇ ਬਾਲਟੀਆਂ ਨਾਲ ਕੱਢੋ, ਚਾਹੇ ਟਰੈਕਟਰ ਮਗਰ ਪੱਖਾ ਲਾ ਕੇ ਪਾਣੀ ਬਾਹਰ ਕੱਢੋ, ਜਿਵੇਂ ਮਰਜ਼ੀ ਬਾਹਰ ਕੱਢੋ। ਇੱਕ ਬੂੰਦ ਵੀ ਪਾਣੀ ਦੀ ਪਨੀਰੀ ਦੇ ਵਿੱਚ ਨਹੀਂ ਰਹਿਣੀ ਚਾਹੀਦੀ, ਕਿਉਂਕਿ ਇਸ ਨਾਲ ਬਿਮਾਰੀਆਂ ਆਉਣਗੀਆਂ ਤੇ ਤੁਹਾਡੀ ਪਨੀਰੀ ਹੈ ਜਿਹੜੀ ਤਬਾਹ ਹੋ ਸਕਦੀ ਹੈ। ਇਸ ਲਈ ਤੁਸੀਂ ਪਾਣੀ ਬਾਹਰ ਕੱਢੋ ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕਾਰਬਨ ਡਾਇਆਜੈਮ ਪਲੱਸ ਮੈਨਕੋਜੇਬ ਜੋ ਕਿ 12 ਦੇ ਨਾਂ ਤੇ ਆਉਂਦੀ ਹੈ 3 ਗ੍ਰਾਮ ਪਰ ਲੀਟਰ ਪਾਣੀ ਦੇ ਹਿਸਾਬ ਨਾਲ ਘੋਲ ਕੇ ਛਿੜਕ ਦਿਓ, ਜਾਂ ਐਮੀ ਸਟਾਰ 3 ml ਪਰ ਲੀਟਰ ਪਾਣੀ ਦੇ ਹਿਸਾਬ ਨਾਲ ਘੋਲ ਕੇ ਚੰਗੀ ਤਰ੍ਹਾਂ ਛਿੜਕ ਦੇਵੋ। ਉਸ ਤੋਂ ਬਾਅਦ ਤੁਹਾਡੀ ਪਨੀਰੀ ਹੈ ਜਿਹੜੀ ਦੁਬਾਰਾ 2-4 ਦਿਨਾਂ ਦੇ ਵਿੱਚ ਹੀ ਸਿਹਤਮੰਦ ਹੋ ਜਾਵੇਗੀ ਤੇ ਚੰਗੀ ਪਨੀਰੀ ਤੁਹਾਡੇ ਖੇਤ ਲਈ ਤਿਆਰ ਹੋ ਜਾਵੇਗੀ, ਤਾਂ ਕਿ ਤੁਹਾਨੂੰ ਚੰਗਾ ਝਾੜ ਮਿਲ ਸਕੇ। ਸੋ ਧੰਨਵਾਦ ਕਿਸਾਨ ਭਰਾਵੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।